ਰਾਧੇ ਰਾਧੇ ਸਭ ਨੂੰ। ਆ ਦੇਖੋ ਅੱਜ ਨਾ ਤੁਹਾਨੂੰ ਇੱਕ ਸਾਰਿਆਂ ਨੇ ਹੱਸਣਾ ਕਿ ਸਾਨੂੰ ਨਾ ਇਹ ਕਿਆ ਦਿਖਾ ਰਹੀ ਹੈ। ਇਹ ਦੇਖੋ ਮੈਂ ਤੁਹਾਨੂੰ ਕਿੰਨਾ ਸੋਹਣਾ ਗੁਲਾਬ ਦਾ ਰੋਜ਼ ਦਿਖਾ ਰਹੀ ਹਾਂ। ਮੈਂ ਖੁਦ ਪਹਿਲੀ ਵਾਰ ਦੇਖਿਆ, ਮੈਨੂੰ ਬਹੁਤ ਅੱਛੀ ਲੱਗਾ। ਇਹ ਕਲਰ ਬੜੇ ਅੱਛੇ ਸੀ, ਜੈਲੋ, ਇਹਦੇ ਉੱਪਰ ਨਾ ਲਾਈਟ ਪਿੰਕ ਤੇ ਜੈਲੋ, ਪਿਓਰ ਜੈਲੋ। ਇਹ ਰੋਜ਼ ਨਾ ਆਈਜ਼ ਨੂੰ ਦੇਖਣ ਲਈ ਵੀ ਨਾ ਬਹੁਤ ਸੁੰਦਰ ਲੱਗ ਰਿਹਾ ਸੀ ਤੇ ਮੈਨੂੰ ਇਦਾਂ ਲੱਗਾ ਕਿ ਮੈਨੂੰ ਨਾ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਨੀ ਚਾਹੀਦੀ ਹੈ। ਹੋ ਸਕਦਾ ਮੈਂ ਪਹਿਲੀ ਵਾਰ ਦੇਖਿਆ ਹੋਵੇ, ਕਈ ਮੇਰੇ ਇਦਾਂ ਦੇ ਇਨਸਾਨ ਹੋਣੇ ਜਿਨ੍ਹਾਂ ਨੇ ਪਹਿਲੀ ਵਾਰ ਹੀ ਦੇਖਿਆ ਹੋਏਗਾ। ਜੈਲੋ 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 ਡਟੀ ਫੈਲੋ, ਬਹੁਤ ਹੀ ਸੁੰਦਰ ਲੱਗ ਰਿਹਾ।